ਦਾਸ ਮਹਾਰਾਜ ਦੇ ਜਿੱਤਰ ਸੱਜਲ ਰਹਿੰਦੇ ਸਨ। ਇੱਕ ਥਿਨ ਜਿੰਨਾ ਸਮਾਂ ਵੀ ਉਹ ਰੱਬ ਨੂੰ ਭੁੱਲਦੇ ਨਹੀਂ ਸਨ। ਤੁਲਸੀਦਾਸ ਦਾ ਇੱਕ ਬਚਨ ਹੈ, ਤੁਲਸੀਦਾਸ ਨੇ ਚੈਲੰਜ ਕੀਤਾ ਹੈ। ਚੈਲੰਜ ਉਹਨੇ ਇਹ ਕੀਤਾ ਵੀ ਕੋਈ ਦੁਨੀਆਂ ਵਿੱਚ ਐਸਾ ਬੰਦਾ ਹੈ, ਐਸਾ ਮਨੁੱਖ ਹੈ, ਐਸੀ ਕੋਈ ਇਸਤਰੀ ਪੁਰਖ ਹੈ ਵੀ ਜਿਹੜਾ ਕੱਲ ਗਰੀਬ ਹੋਵੇ ਤੇ ਅੱਜ ਅਮੀਰ ਬਣ ਕੇ ਪਹਿਲੀ ਗਰੀਬੀ ਨੂੰ ਚੇਤੇ ਰੱਖੇ। ਕੋਈ ਐਸਾ ਮਾਈ ਦਾ ਲਾਲ ਹੈ ਵੀ ਜਿਹੜਾ ਪਹਿਲਾਂ ਸੱਤਾ ਵਿੱਚ ਨਹੀਂ ਸੀ ਤੇ ਸੱਤਾ ਵਿੱਚ ਆ ਕੇ ਚੇਤਾ ਰੱਖੇ ਵੀ ਜਿਹਨਾਂ ਲੋਕਾਂ ਨੇ ਮੈਨੂੰ ਸੱਤਾ ਵਿੱਚ ਲਿਆਂਦਾ ਮੈਂ ਹੁਣ ਉਹਨਾਂ ਨੂੰ ਮਾਰਾਂ ਨਾ, ਉਹਨਾਂ 'ਤੇ ਬੇਇਨਸਾਫੀ ਨਾ ਕਰਾਂ, ਜ਼ੁਲਮ ਨਾ ਕਰਾਂ। ਤੁਲਸੀਦਾਸ ਨੇ ਚੈਲੰਜ ਕੀਤਾ ਕਿ ਕੋਈ ਐਸਾ ਮਾਈ ਦਾ ਲਾਲ ਹੈ ਜਿਹਨੇ ਪ੍ਰਭਤਾ ਪਾ ਕੇ ਫਿਰ ਹੰਕਾਰ ਨਾ ਕੀਤਾ ਹੋਵੇ। ਅਤੇ ਤੁਲਸੀਦਾਸ ਦਾ ਬਚਨ ਹੈ, ਐਸੋ ਕੋ ਜਨਮਿਓ ਜਗ ਮਾਹੀ, ਪ੍ਰਭਤਾ ਪਾਏ ਜਾਸ ਮੱਧ ਨਾਹੀ। ਮੱਧ ਕਹਿੰਦੇ ਨੇ ਹੰਕਾਰ ਨੂੰ, ਪ੍ਰਭਤਾ ਕਹਿੰਦੇ ਨੇ ਵਡਿਆਈ ਨੂੰ ਵੀ ਅੱਜ ਵਡਿਆਈ ਨਹੀਂ ਹੈ ਅਤੇ ਕੱਲ੍ਹ ਨੂੰ ਵਡਿਆਈ ਮਿਲ ਗਈ ਅਤੇ ਫਿਰ ਵੀ ਉਹ ਬੰਦਾ ਹੰਕਾਰ ਨਾ ਕਰੇ। ਕਾਸ਼ ਕਿਤੇ ਤੁਲਸੀਦਾਸ ਗੁਰੂ ਰਾਮਦਾਸ ਜੀ ਦੇ ਸਮੇਂ ਹੁੰਦਾ ਅਤੇ ਉਹਨੂੰ ਦੱਸਿਆ ਜਾਂਦਾ ਵੀ ਵੇਖ ਮੇਰੇ ਗੁਰੂ ਰਾਮਦਾਸ ਮਹਾਰਾਜ ਨੇ ਗੁਰਤਾ ਗੱਦੀ ਪ੍ਰਾਪਤ ਕਰਕੇ ਵੀ ਬਚਨ ਕਹੇ ਨੇ, ਜੋ ਹੰਬਰੀ ਬਿਦ ਹੋਤੀ ਮੇਰੇ ਸਤਿਗੁਰਾ, ਸਾ ਬਿਦ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਖਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿੱਤ ਮਿਲਿਆ ਚੂਕੇ ਸਭ ਸੋਗ ਸੰਤਾ। ਹੇ ਗੁਰੂ ਅਮਰਦਾਸ ਜੀ, ਜਿਹੜੀ ਮੇਰੀ ਹਾਲਤ ਸੀ ਉਹ ਤੁਸੀਂ ਨਹੀਂ ਜਾਣਦੇ, ਤੁਹਾਨੂੰ ਪਤਾ ਮੇਰੀ ਕੀ ਹਾਲਤ ਸੀ। ਅੱਜ ਵੀ ਜਦੋਂ ਸਾਨੂੰ ਦਾਸ ਦੀ ਲੋੜ ਹੋਵੇ ਆਪਾਂ ਨੰਗੇ ਪੈਰ ਗੁਰੂ ਘਰ ਆਉਂਦੇ ਹਾਂ, ਨੱਕ ਰਗੜਦੇ ਹਾਂ, ਇੱਥੇ ਆ ਕੇ ਲਕੀਰਾਂ ਕੱਢਦੇ ਹਾਂ ਅਤੇ ਖਿਮਾ ਕਰਨਾ ਜਦੋਂ ਦਾਤ ਮਿਲ ਜੇ ਅਤੇ ਫਿਰ ਆਪਾਂ ਕਹਿੰਦੇ ਹਾਂ ਵੀ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਨਾਲ ਥੋੜ੍ਹਾ ਹੁਣ ਅਤੇ ਕੇਕ ਕੱਟ ਕੇ ਬੱਚਿਆਂ ਦਾ ਜਨਮ ਦਿਨ ਮਨਾਉਣਾ, ਭੁੱਲ ਜਾਂਦੇ। ਪਰ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਏਡੀ ਪਰਉਪਕਾਰ ਕੀਤਾ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ 'ਤੇ। ਸਾਹਿਬ ਕਹਿਣ ਲੱਗੇ, ਜੋ ਮੇਰੀ ਹਾਲਤ ਸੀ ਸਤਿਗੁਰੂ ਜੀ ਤੁਸੀਂ ਜਾਣਦੇ ਹੋ, ਮੈਂ ਰੁਲਦਾ ਫਿਰਦਾ ਸਾਂ, ਕੋਈ ਮੇਰੀ ਬਾਤ ਨਹੀਂ ਸੀ ਪੁੱਛਦਾ, ਆਪਣੇ ਆਪ ਨੂੰ ਕੀਰੇ ਕਿਰਮ ਤੱਕ ਕਿਹਾ ਕਿ ਤੁਸੀਂ ਮੈਨੂੰ ਦੀਨ ਦੁਨੀ ਦਾ ਥੰਮ ਬਣਾ ਕੇ, ਪਾਤਸ਼ਾਹ ਬਣਾ ਕੇ ਗੁਰੂ ਨਾਨਕ ਸਾਹਿਬ ਜੀ ਦੀ ਗੁਰਗੱਦੀ 'ਤੇ ਬਿਰਾਜਮਾਨ ਕੀਤਾ, ਏਡਾ ਵੱਡਾ ਪਰ ਉਪਕਾਰ ਤੁਹਾਡੇ ਤੋਂ ਬਿਨਾਂ ਭਲਾ ਹੁਣ ਹੋਰ ਕੌਣ ਕਰ ਸਕਦਾ। ਅਤੇ ਜਿਹੜੇ ਬਚਨ ਬਾਬਾ ਸੱਤਾ ਅਤੇ ਬਾਬਾ ਬਲਵੰਡ ਜੀ ਨੇ ਕਹੇ ਨੇ ਨਾ, ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰੇ ਧਾਰਿਆ। ਕਰਾਮਾਤ ਕੀ ਹੈ ਵੀ ਜਦੋਂ ਧਰਤੀ ਆਕਾਸ਼ 'ਤੇ ਚਲੀ ਜਾਵੇ, ਆਕਾਸ਼ ਧਰਤੀ 'ਤੇ ਆ ਜੇ, ਇਹ ਕਰਾਮਾਤ ਹੈ। ਇਹ ਆਪਾਂ ਸੁਣਿਆ ਜ਼ਰੂਰ ਹੈ ਪਰ ਅੱਜ ਤੱਕ ਧਰਤੀ ਆਕਾਸ਼ 'ਤੇ ਜਾਂਦੀ ਵੇਖੀ ਨਹੀਂ ਅਤੇ ਨਾ ਆਕਾਸ਼ ਧਰਤੀ 'ਤੇ ਆਉਂਦਾ ਵੇਖਿਆ। ਕਰਾਮਾਤ ਕੀ ਹੈ ਵੀ ਮੂੰਹ ਤੋਂ ਫੂਕ ਮਾਰੋ ਅਤੇ ਅੱਗ ਲੱਗ ਜਾਵੇ, ਕਰਾਮਾਤ ਇਹ ਸੁਣਿਆ ਜ਼ਰੂਰ ਹੈ ਜਾਂ ਕਈ ਵਾਰ ਆਪਾਂ ਮੀਡੀਏ 'ਤੇ ਵੇਖਦੇ ਵੀ ਹਾਂ, ਪਰ ਅਸਲੀਅਤ ਇਹ ਆ ਕਿ ਅੱਜ ਤੱਕ ਕਦੇ ਫੂਕ ਮਾਰਿਆਂ ਅੱਗ ਲੱਗੀ ਨਹੀਂ। ਸਤਿਗੁਰਾਂ ਨੇ ਪਾਵਨ ਬਾਣੀ ਵਿੱਚ ਜ਼ਿਕਰ ਵੀ ਕੀਤਾ ਕਿ ਜਦੋਂ ਬਾਬਰ ਚੜ੍ਹ ਕੇ ਆਇਆ ਉਹ ਮੀਰ ਸੀ, ਇੱਥੋਂ ਦੇ ਲੋਕ ਕੇਵਲ ਪੀਰੀ 'ਤੇ ਭਰੋਸਾ ਰੱਖੀ ਬੈਠੇ ਸਨ ਕਿ ਕੋਈ ਗੱਲ ਨਹੀਂ, ਬਾਬਰ ਤੋਪਾਂ ਲੈ ਕੇ ਆਵੇਗਾ, ਫੌਜ ਲੈ ਕੇ ਆਵੇਗਾ ਅਤੇ ਆਪਾਂ ਪੀਰਾਂ ਫਕੀਰਾਂ ਨੂੰ ਫੜ ਕੇ ਇੱਕ ਜਗ੍ਹਾ ਬਿਠਾ ਲਾਂਗੇ ਵੀ ਇੱਥੇ ਬੈਠ ਕੇ ਤੁਸੀਂ ਮੰਤਰ ਪੜ੍ਹੋ, ਫੂਕਾਂ ਮਾਰੋ, ਬਾਬਰ ਦੀ ਫੌਜ ਲੰਗੜੀ ਕਰ ਦਿਓ, ਬਾਬਰ ਦੀ ਫੌਜ ਨੂੰ ਤੁਸੀਂ ਪਛਾਣ ਨੂੰ ਮੋੜ ਦਿਓ, ਅੱਗ ਲਾ ਦਿਓ। ਪਰ ਸਾਹਿਬ ਕਹਿੰਦੇ, ਜਦੋਂ ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ, ਉਨੀ ਤੁਪ ਕਤਾਣ ਚਲਾਈ, ਉਨੀ ਹਸਤ ਚੜ੍ਹਾਈ, ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ, ਕੋਈ ਮੁਗਲ ਨਾ ਹੋਆ ਅੰਦਾ ਕਿਨੈ ਨਾ ਪਰਚਾ ਲਾਇਆ। ਅੱਜ ਵੀ ਵੀ ਜੇ ਸੱਚੀ ਮੁੱਚੀ ਜਾਦੂ ਟੂਣੇ ਕਾਲਾ ਇਲਮ ਚੱਲਦਾ ਹੋਵੇ ਅਤੇ ਇੱਕ ਦੂਜੇ ਦੇ ਲੋਕ ਵਿਰੁੱਧ ਨੇ, ਜਦੋਂ ਮਰਜ਼ੀ ਸਾਡੇ ਵਿਰੋਧੀ ਦੇਸ਼ ਉੱਧਰੋਂ ਕੋਈ ਟੂਣਾ ਕਰਨ, ਕੋਈ ਉੱਧਰੋਂ ਮੰਤਰ ਚਲਾਉਣ ਅਤੇ ਸਾਡੇ ਦੇਸ਼ ਦਾ ਵਿਗਾੜ ਦੇਣ, ਇੱਧਰੋਂ ਫੌਜਾਂ ਰੱਖਣ ਦੀ ਕੀ ਲੋੜ ਹੈ, ਬਾਰਡਰ 'ਤੇ ਜਾ ਕੇ ਮੰਤਰ ਪੜ੍ਹੋ, ਕਰਾਮਾਤਾਂ ਵਿਖਾਓ ਅਤੇ ਉਹਨਾਂ ਦੀਆਂ ਫੌਜਾਂ ਨੂੰ ਵਾਪਸ ਮੋੜ ਦਿਓ। ਨਹੀਂ, ਇਹ ਸਾਰਾ ਕੁਝ ਇੰਟੈਲੀਜੈਂਸੀ ਜਾਂ ਫੌਜਾਂ ਰੱਖਣ ਦਾ, ਹਥਿਆਰ ਰੱਖਣ ਦਾ ਮਤਲਬ ਇਹ ਹੈ ਕਿ ਉਹ ਕੁਝ ਅਸੀਂ ਸੁਣਿਆ ਹੈ ਪਰ ਉਹ ਵੇਖਿਆ ਨਹੀਂ। ਪਰ ਗੁਰੂ ਘਰ ਦੇ ਵਿੱਚ
असल करामात की है कि नीवियां नूं उच्चियां करना, जिहदे वल कोई ना खड़ोवे उस पासे वल खड़ना। लोकी जोरावर की गल करते ने पर गुरु नानक साहब मलक भागो नूं छड़ के भाई लालो दो नवाजदे, ये करामात है। और पावर बाणी विच वचन भी गए ने, नीचा अंदर नीच जात, नीची हुमत नीच, नानक तिनकै संग साथ, वड्डियां स्यों क्या रीस, जिथे नीच संभालियन तिथे नदर तेरी बख्शीश। हुण जदों ये करामात के भाई मरदाना जी डूम जाति नाल संबंधित लोकी मरासी कहिंदे सन, गुरु नानक साहब ने बांह पकड़ के भाई मरदाना कह के नाल तोर लिया ते एडा वड्डा मरतबा दिता। साहब कहिंदे तुरिया वा, एक दिन ऐसा मरतबा प्राप्त हो जाएगा, जाको मेहर मेहर मेहरवाना, सोई मर्द मर्द मरदाना, ते दसा पातशाहियां दा इतिहास मरदाने तो लैके बंदे तक है। मरदाना ते बंदा दोवें एक दूसरे के परायावाची शब्द ने। बंदा भी वो है जिहड़ा बंदगी करता है, ते मरदाना भी वो है जिहड़ा गुरु की चाल चलता है। इत्थे मरदाने जां बंदे दा भाव कोई मेल जां की मेल नहीं। जदों माई भागो ते कृपा हुंदी है उहदे अंदर इन्नी मरदानगी कि जिहड़े अपने आप नूं पुरश कहाउंदे सन जदों गुरु तों बेमुख हो के आ गए ते माई भागो ने ललकारिया ते उहनां दी टुट्टी कढ़ाई सी खदराणे दी ढाब नूं मुक्तसर साहिब दा माण दवा दित्ता। ਇਹ ਮਰਦਾਨਗੀ ਹੈ ਜਦੋਂ ਆਪਾਂ ਗੁਰੂ ਦੇ ਅਨੁਸਾਰੀ ਚੱਲਦੇ ਹਾਂ। ਅਤੇ ਕਮਜ਼ੋਰੀ ਬੁਝਦਲੀ ਕਾਇਰਤਾ ਕੀ ਹੈ? ਜਦੋਂ ਸਾਡੀ ਮਾਨਸਿਕਤਾ ਡੋਲ ਜਾਂਦੀ ਹੈ, ਆਪਾਂ ਸੱਚੇ ਸਤਿਗੁਰੂ ਨੂੰ ਅਕਾਲ ਪੁਰਖ ਨੂੰ ਛੱਡ ਕੇ ਇਹ ਸੋਚਦੇ ਹਾਂ ਵੀ ਸ਼ਾਇਦ ਕਿਤੇ ਕੁਝ ਜਠੇਰਿਆਂ ਵਿੱਚੋਂ ਮਿਲ ਜੇ, ਕਿਸੇ ਬਾਬੇ ਦੀ ਚੌਂਕੀ ਭਰ ਕੇ ਮਿਲ ਜੇ, ਕਿਤੇ ਕੋਈ ਧਾਗਾ ਤਵੀਤ ਲੈ ਆਈਏ ਫਿਰ ਮਿਲ ਜੇ। ਨਹੀਂ, ਸਾਨੂੰ ਸਤਿਗੁਰੂ ਜੀ ਨੇ ਕਿਰਪਾ ਕਰਕੇ ਦੱਸਿਆ ਵੀ ਅਸਲ ਕਰਾਮਾਤ ਕੀ ਹੈ। करामात जे यही मानते हैं कि धरती आकाश से चली जाए, आकाश धरती से सचमुच संसार ने देखा, जिस सिंघासन से अज गुरु ग्रंथ साहब जी विराजमान ने, इस सिंघासन से विराजमान सन तीसरे पातशाह गुरु अमरदास जी, कि जिस संगत विच आप जी बैठे हो, संगत के स्थान पर भाई जेठा गुरु रामदास जी बैठे सन। हुण गुरु ग्रंथ साहिब जी का सिंघासन आकाश मन लईए ते संगत नूं आपां धरती मन लईए, क्योंकि कबीर धरती साध की संगत वास्ते धरती शब्द वरत्या गया। संसार ने वेख्या कि लोग कहिंदे सन धरती आकाश ते चली जांदी, आकाश धरती ते चलिया जांदा, पर कदे वेख्या नहीं सी। जदों गुरु अमरदास महाराज ने कृपा कीती, इस सिंघासन तो उठ के गुरु अमरदास जी संगत विच आ के बैठ गए, ते संगत विच बैठे अपने सिख दी बांह पकड़ के इस सिंघासन ते बिठा दिता। धरती आकाश ते चली गई, आकाश धरती ते आ गया। गुरु अमरदास जी ने मत्था टेकिया, परिक्रमा कीतियां, सब पवै पैरी सतगुरु केरी, जिथे गुरु आप रखिया, कोई कर बखीली निवै नाही, फिर सतगुर आण निवाया। ਇਹ ਕਰਾਮਾਤ ਸੀ ਕਿ ਜਿਹੜਾ ਬਾਲਕ ਕਹਿ ਰਿਹਾ ਹਮ ਰੁਲਦੇ ਫਿਰਦੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਉਸ ਬਾਲਕ ਨੂੰ ਦੀਨ ਦੁਨੀ ਦਾ ਥੰਮ ਬਣਾ ਦੇਣਾ, ਦੀਨ ਦੁਨੀ ਦਾ ਪਾਤਸ਼ਾਹ ਬਣਾ ਦੇਣਾ, ਅਤੇ ਸੱਚਮੁੱਚ ਏਡੀ ਵੱਡੀ ਕਿਰਪਾ ਕਰ ਦੇਣੀ। ਅਸਲ ਕਰਾਮਾਤ ਇਹ ਹੈ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰ। ਸਿੱਖਾਂ ਨੇ, ਗੁਰੂ ਕੀ ਸੰਗਤ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਾਰ ਬ੍ਰਹਮ ਪਰਮੇਸ਼ਰ ਦਾ ਰੂਪ ਜਾਣ ਕੇ ਉਹਨਾਂ ਦੇ ਅੱਗੇ ਨਮਸਕਾਰ ਕੀਤੀ, ਉਹਨਾਂ ਦੇ ਅੱਗੇ ਆਪਣਾ ਸੀਸ ਝੁਕਾਇਆ। ਸੋ ਪਾਤਸ਼ਾਹਾਂ ਜਦੋਂ ਅਰਦਾਸ ਕਰਨ ਦਾ ਤਰੀਕਾ ਦੱਸਦੇ ਨੇ ਤੇ ਸਭ ਤੋਂ ਪਹਿਲਾਂ ਨਿਰਮਾਣਤਾ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਟ ਵਿਖੈ ਵਿਖ ਖਾਈ। ਇੱਥੇ ਆਣ ਕੇ ਪ੍ਰਵਾਨ ਕਰਨਾ ਹੈ ਮਾਲਕ ਜੀ, ਅਸੀਂ ਅੰਮ੍ਰਿਤ ਛੱਡ ਕੇ ਵਿਖ ਖਾਣ ਵਾਲੇ ਪਾਸੇ ਤੁਰ ਪਏ। ਹੁਣ ਗੁਰਬਾਣੀ ਦਾ ਜਦੋਂ ਪਾਠ ਪੜ੍ਹੀਏ ਤੇ ਗੁਰਬਾਣੀ ਵਿੱਚ ਉੱਤਮ ਵਸਤੂ ਨੂੰ ਅੰਮ੍ਰਿਤ ਕਿਹਾ ਗਿਆ ਤੇ ਨਿਖਿੱਧ ਵਸਤੂ ਨੂੰ ਵਿਖ ਕਿਹਾ ਗਿਆ। ਜਿਹੜੀ ਅਸੀਂ ਕਿਰਤ ਕਰਦੇ ਹਾਂ, ਚਾਹੇ ਉਹ ਖੇਤੀ ਹੈ, ਦੁਕਾਨ ਹੈ, ਬਿਜ਼ਨਸ ਹੈ, ਨੌਕਰੀ ਹੈ, ਸੱਚੀ ਸੁੱਚੀ ਕਿਰਤ ਕਰਕੇ ਜਿਹੜਾ ਸਾਡੇ ਘਰ ਧੰਨ ਆਉਂਦਾ ਹੈ ਨਾ, ਉਹ ਧੰਨ ਅੰਮ੍ਰਿਤ ਰੂਪੀ ਧੰਨ ਹੈ।
ਤੇ ਜਿਹੜਾ ਦਾਜ ਦਹੇਜ ਦੇ ਰੂਪ ਵਿੱਚ, ਰਿਸ਼ਵਤ ਦੇ ਰੂਪ ਵਿੱਚ, ਧੋਖਾ ਧੜੀ ਦੇ ਰੂਪ ਵਿੱਚ, ਚੋਰੀ ਦੇ ਰੂਪ ਵਿੱਚ ਸਾਡੇ ਘਰਾਂ ਵਿੱਚ ਧਨ ਆਉਂਦਾ ਹੈ, ਉਹ ਵਿਖਿਆ ਦਾ ਧਨ ਹੈ। ਤੇ ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਤੀ ਰੂਪ ਦੇ ਵਿੱਚ ਸਿੱਖਿਆ ਦਿੱਤੀ ਸੀ ਕਿ ਵਿਖਿਆ ਕਹਿ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਜਿਹੜਾ ਕਿਰਤ ਵਾਲਾ ਧਨ ਹੈ ਉਹ ਦੁਖੀ ਨਹੀਂ ਜੇ ਕਰਦਾ। ਜਦੋਂ ਅਸੀਂ ਇਹ ਕਹਿੰਦੇ ਹਾਂ ਵੀ ਲੜਕੀ ਵਾਲਿਆਂ ਦਾ ਭਾਵੇਂ ਘਰ ਵਿਕ ਜੇ, ਜ਼ਮੀਨ ਵਿਕ ਜੇ, ਪਰ ਸਾਡਾ ਘਰ ਦਾਜ ਨਾਲ ਭਰਨਾ ਚਾਹੀਦਾ। ਸੱਚੀ ਮੁੱਚੀ ਉਹ ਜ਼ਹਿਰ ਹੈ। ਉਹ ਟਰੱਕ ਭਰ ਕੇ ਆਪਾਂ ਜ਼ਹਿਰ ਆਪਣੇ ਘਰ ਲਿਆ ਰਹੇ, ਉਹਨੂੰ ਵਿਖਿਆ ਦਾ ਧਨ ਕਿਹਾ ਕਿ ਵਿਖਿਆ ਕਹਿ ਧਨ ਸਦਾ ਦੁੱਖ ਹੋਏ। ਵਿਖਿਆ ਦਾ ਧਨ ਜਿਹੜਾ ਹੈ ਨਾ, ਜਿਹੜਾ ਆਪਣਾ ਨਹੀਂ ਹੈ, ਉਹ ਸਦਾ ਮਨੁੱਖ ਨੂੰ ਦੁਖੀ ਕਰਦਾ। ਤੇ ਸਾਹਿਬ ਕਹਿੰਦੇ ਜਿਹੜੀ ਸੱਚੀ ਸੁੱਚੀ ਕਿਰਤ ਹੈ, ਜਿਹਦੇ 'ਤੇ ਤੇਰਾ ਹੱਕ ਹੈ, ਉਹਨੂੰ ਤੂੰ ਸੱਚਮੁੱਚ ਆਪਣੀ ਜ਼ਿੰਦਗੀ ਵਿੱਚ ਅੰਮ੍ਰਿਤ ਵਾਂਗ ਸਮਝ। ਇਸ ਨੁਕਤੇ ਨੂੰ ਸਮਝਣ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਵਚਨ ਹੈ। ਉਹਨਾਂ ਨੇ ਉਦਾਹਰਨ ਦਿੱਤੀ ਇੱਕ ਹਰਨ ਦੀ। ਕਹਿੰਦੇ ਵੇਖੋ, ਹਰਨ ਨੂੰ ਕਿੱਲੇ ਨਾਲ ਬੰਨਿਆ ਹੋਇਆ, ਉਹਦੇ ਸਾਹਮਣੇ ਤੁਰਲੀ ਹੈ ਜਿਹਦੇ ਵਿੱਚ ਉਹਦੇ ਖੁਰਾਕ ਪਾਈ ਜਾਂਦੀ ਹੈ, ਅਤੇ ਜੋ ਕੁਝ ਹਰਨ ਨੂੰ ਚਾਹੀਦਾ ਮਾਲਕ ਨੇ ਦਿੱਤਾ। ਵੈਸੇ ਜੋ ਕੁਝ ਸਾਨੂੰ ਚਾਹੀਦਾ ਉਹ ਮਾਲਕ ਦੇ ਰਿਹਾ, ਕਿਉਂਕਿ ਵਾਹਿਗੁਰੂ ਤੇਰਾ ਸਭ ਸਦਕਾ, ਚਵਰਾਸੀ ਲੱਖ ਜੋਨ ਉਪਾਈ ਰਿਜਕ ਦੀਆ ਸਭ ਹੂੰ ਕੋ ਤਦਕਾ। ਅਸੀਂ ਦੁਖੀ ਕਿਉਂ ਹਾਂ? ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਕੋਲ ਦੋ ਗੱਡੀਆਂ ਹੈ ਅਤੇ ਸਾਹਮਣੇ ਵਾਲੇ ਕੋਲ ਚਾਰ ਗੱਡੀਆਂ ਕਿਉਂ ਹਨ? ਸਾਡੇ ਕੋਲ ਇੱਕ ਮੰਜ਼ਲੀ ਮਕਾਨ ਹੈ, ਉਹਦੇ ਕੋਲ ਦੋ ਮੰਜ਼ਲੀ ਮਕਾਨ ਕਿਉਂ ਹੈ? ਅਸੀਂ ਦੁਖੀ ਆਪਣੇ ਕਰਕੇ ਨਹੀਂ, ਦੂਜੇ ਕਰਕੇ, ਅਤੇ ਜੋ ਕੁਝ ਦੂਜੇ ਕੋਲ ਹੈ ਉਹ ਸਾਡੇ ਕੋਲ ਆਉਣਾ ਨਹੀਂ ਅਤੇ ਆਪਾਂ ਸੁਖੀ ਹੋਣਾ ਨਹੀਂ। ਸੁੱਖ ਦਾ ਸਭ ਤੋਂ ਵੱਡਾ ਤਰੀਕਾ ਇਹ ਹੈ ਕਿ ਜੋ ਕੁਝ ਮਾਲਕ ਨੇ ਦਿੱਤਾ ਬਜਟ ਦੇ ਮੁਤਾਬਕ ਖਰਚਾ ਕਰੋ, ਬਜਟ ਦੇ ਮੁਤਾਬਕ ਜ਼ਿੰਦਗੀ ਦੇ ਵਿੱਚ ਵਰਤੋਂ ਵਿਹਾਰ ਕਰੋ, ਕਦੇ ਜੀਵਨ ਦੁਖੀ ਨਹੀਂ ਹੋਵੇਗਾ। ਪਰ ਜਦੋਂ ਆਪਾਂ ਦੂਜੇ ਵੱਲ ਵੇਖਦੇ ਹਾਂ ਅਤੇ ਜੋ ਕੁਝ ਦੂਜੇ ਕੋਲ ਹੈ ਉਹ ਸਾਡੇ ਕੋਲ ਆਉਣਾ ਨਹੀਂ ਅਤੇ ਆਪਾਂ ਕਦੇ ਸੁਖੀ ਹੋਣਾ ਕੋਈ। ਹੁਣ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਉਦਾਹਰਨ ਦਿੱਤੀ, ਕਹਿਣ ਲੱਗੇ ਹਿਰਨ ਕਿੱਲੇ ਨਾਲ ਬੰਝਿਆ ਹੋਇਆ, ਕੁਰਲੀ ਵਿੱਚ ਜੋ ਉਹਦੀ ਖੁਰਾਕ ਹੈ ਉਹਦੇ ਮਾਲਕ ਵੱਲੋਂ ਦਿੱਤੀ ਜਾਂਦੀ, ਉਹ ਫਿਰ ਰੱਸਾ ਤੜਾਉਂਦਾ। ਰੱਸਾ ਤੜਾ ਕੇ ਜਦੋਂ ਪਰਾਏ ਖੇਤ ਵੱਲ ਭੱਜਦਾ ਹੈ ਤੇ ਸਾਹਮਣੇ ਇੱਕ ਬੜੀ ਵੱਡੀ ਰੋਕ ਹੈ ਜਿਹਨੂੰ ਆਪਾਂ ਵਾੜ ਕਹਿੰਦੇ। ਜਿਵੇਂ ਸਾਡੇ ਜੀਵਨ ਵਿੱਚ ਕਾਨੂੰਨ ਦੀ ਵਾੜ ਹੈ, ਸਮਾਜ ਦੀ ਵਾੜ ਹੈ, ਧਰਮ ਦੀ ਵਾੜ ਹੈ, ਵਾੜ ਕਹਿੰਦੇ ਨੇ ਜਿਹੜੀ ਖੇਤ ਦੇ ਦੁਆਲੇ ਕੀਤੀ ਜਾਵੇ ਵੀ ਇਹਦੇ ਵਿੱਚ ਕੋਈ ਪਸ਼ੂ ਨਾ ਪ੍ਰਵੇਸ਼ ਕਰੇ, ਇਹਦਾ ਕੋਈ ਉਜਾੜਾ ਨਾ ਕਰੇ। ਪਰ ਕਹਿੰਦੇ ਉਹ ਹਰਨ ਵਾੜ ਦੀ ਪਰਵਾਹ ਵੀ ਨਹੀਂ ਕਰਦਾ, ਜਦੋਂ ਵਾੜ ਟੱਪ ਕੇ ਖੇਤ ਵਿੱਚ ਜਾਣ ਲੱਗਦਾ ਨਾ ਤੇ ਫਸ ਜਾਂਦਾ ਤੇ ਫਿਰ ਉਹ ਸ਼ਿਕਾਰੀ ਦੇ ਵੱਸ ਹੋ ਜਾਂਦਾ। ਉੱਥੇ ਮੇਰੇ ਸਤਿਗੁਰੂ ਜੀ ਨੇ ਸਮਝਾਇਆ, ਕਹਿਣ ਲੱਗੇ ਜੇ ਕੁਰਲੀ ਨਾਲ ਬੱਝਾ ਰਹਿੰਦਾ, ਜੋ ਮਾਲਕ ਤੈਨੂੰ ਦੇ ਰਿਹਾ ਸੀ ਉਹਦੇ 'ਤੇ ਤੂੰ ਸੰਤੁਸ਼ਟ ਰਹਿੰਦਾ ਤੇ ਸੱਚਮੁੱਚ ਤੇਰੇ ਜੀਵਨ ਵਿੱਚ ਸੰਤੂਰ ਹੋਣਾ ਸੀ। ਪਰ ਹੁਣ ਜਿਸ ਵਿਖਿਆ ਦੀ ਖਾਤਰ ਤੂੰ ਸਭ ਕੁਝ ਮਰਿਆਦਾ ਭੰਗ ਕਰਕੇ ਵੇਖ ਵਾੜ ਵੀ ਤੋੜ ਦਿੱਤੀ ਹੈ ਤੇ ਇਹ ਵਿਖਿਆ ਦਾ ਰਸ ਕੇਵਲ ਇੱਕ ਛਿਲਕਾਰੇ ਮਾਤਰ। ਉਦਾਹਰਨਾਂ ਦਿੱਤੀਆਂ ਕਿ ਜਿਵੇਂ ਸਮੁੰਦਰ ਦੇ ਪਾਣੀ ਵਿੱਚ ਲਹਿਰਾਂ ਪੈਦਾ ਹੁੰਦੀਆਂ ਨੇ ਪਰ ਛਿਨ ਪਿੱਛੋਂ ਖਤਮ ਹੋ ਜਾਂਦੀਆਂ ਨੇ, ਅਸਮਾਨ ਵਿੱਚ ਬਿਜਲੀ ਚਮਕਦੀ ਹੈ ਪਰ ਉਸ ਬਿਜਲੀ ਤੋਂ ਆਪਾਂ ਚਾਨਣ ਨਹੀਂ ਲੈ ਸਕਦੇ, ਉਹਦੇ ਤੋਂ ਆਪਾਂ ਊਰਜਾ ਲੈ ਕੇ ਕੋਈ ਕਾਰਖਾਨਾ ਨਹੀਂ ਚਲਾ ਸਕਦੇ, ਉਹ ਕੇਵਲ ਇੱਕ ਝਲਕ ਹੀ ਹੈ ਨਾ। ਮੇਰੇ ਸਤਿਗੁਰੂ ਨੇ ਉਦਾਹਰਨ ਦਿੱਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ, ਜਦੋਂ ਕਿਤੇ ਸਹਿਜ ਪਾਠ ਕਰੋ ਤੇ ਬਚਨ ਇਹ ਆਉਣਗੇ। ਸਾਹਿਬ ਕਹਿਣ ਲੱਗੇ, ਤੂੰ ਸੁਣ ਹਰਨਾ ਕਾਲਿਆ ਕੀ ਵਾੜੀਆ ਰਾਤਾ ਰਾਮ, ਵਿਖ ਫਲ ਮੀਠਾ ਚਾਰ ਦਿਨ ਫਿਰ ਹੋਵੇ ਤਾਤਾ ਰਾਮ, ਫਿਰ ਹੋਏ ਤਾਤਾ ਖਰਾ ਮਾਤਾ ਨਾਮ ਬਿਨ ਪ੍ਰਤਾਪੇ, ਉਹ ਜੇਵ ਸਾਇਰ ਦੇ ਲਹਿਰੀ ਬਿਜੁਲ ਜੇਵ ਚਮਕੇ, ਹਰ ਬਾਜ ਰਾਖਾ ਕੋਏ ਨਾਹੀਂ ਸੋਏ ਤੁਝੈ ਵਸਾਰਿਆ, ਸੱਚ ਕਹਿ ਨਾਨਕ ਚੇਤਰੇ ਮਨਾ ਮਰੈ ਹਰਨਾ ਕਾਲਿਆ। ਤੇ ਮੇਰੇ ਗੁਰੂ ਰਾਮਦਾਸ ਸਾਹਿਬ ਦੇ ਸਾਹਮਣੇ ਜਦੋਂ ਸਕਾ ਪੁੱਤਰ ਬਾਬਾ ਪ੍ਰਿਥੀ ਚੰਦ ਆਉਂਦਾ ਹੈ ਤੇ ਗੁਰੂ ਰਾਮਦਾਸ ਮਹਾਰਾਜ ਜੀ ਵਿੱਚ ਜਿੱਥੇ ਨਿਮਰਤਾ ਹੈ, ਜਿੱਥੇ ਮੇਰੇ ਸਤਿਗੁਰੂ ਦਾ ਸੁਭਾਅ ਬੜਾ ਸੀਲ ਸੰਜਮ ਵਾਲਾ ਹੈ, ਉੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਸਟਿਕਟ ਵੀ ਨੇ। ਸਾਨੂੰ ਬਾਣੀ ਪੜ੍ਹਨ ਵਾਲਿਆਂ ਨੂੰ ਬੜੀ ਸਖਤਾਈ ਨਾਲ ਆਖਦੇ ਨੇ, ਕੋਈ ਗਾਵੈ ਰਾਗੀ ਨਾਦੀ ਬੇਦੀ ਤੋਂ ਭਾਂਤ ਕਰ ਨਹੀਂ, ਹਰ ਹਰ ਭੀਜੈ ਰਾਮ ਰਾਜੇ, ਜਿਨ੍ਹਾਂ ਅੰਦਰ ਕਪਟ ਵਿਕਾਰ ਹੈ ਤਿੰਨਾ ਰੋਏ ਗਿਆ।
ये गुरु रामदास जी के बचन ने जिन्नी ऐसा हर नाम न कीर्त्यो से काहे जग आए राम राजे, जिन हर हिरदा नाम न बस्यो तिन मात कीजे हर वांझा, तिन सुन्नी दे फिरै बिन नामै कोई खप खप मोए करांझा। जो संगत में आके कोई जोड़िया की सेवा करता है, कोई लंगर की सेवा करता है, कोई दरिया झाड़ता है, कोई बाणी पढ़ता है, तो गुरु रामदास जी के बचन ने सेवक सिख पूजन सब आवै सब गावै हर हर उत्तम बाणी। जदों भावना नाल संगत में आके बड़ी मन टका दे नाल सेवा की जाए, कि साहब कहिंदे गाव्या सुनिया तिनका हर थाई पावै जिन सतगुर की आग्या सत सत कर मानी। जदों भी गुरु की आग्या नूं सत सत करके मनांगे फिर गाव्या सुनिया मालक दे दर ते प्रवान होवेगा। एक दिन बाबा प्रीति चंद कहन लगे कि सतगुरु जी जिहड़ी मर्यादा तुसीं सिखां ते लागू करदे हो कि साडा ते प्यो पुत्रां वाला रिश्ता कि कोई ना कोई थोड़ी बहुती रियात दे दो, कोई थोड़ी बहुती ढिल दे दो, ते मेरे गुरु रामदास महाराज इन्ने स्ट्रिक्ट कहन लगे नहीं पुत्रा जिहड़ी मर्यादा सिखां ते लागू है उही तेरे ते लागू है। जे अपनी जिंदगी विच्चों बिख त्यागेगा तां जीवन अमृत बनेगा, क्योंकि बीजै बिख मंगै अमृत। वेखो ये न्यों कि सारी उम्र जहर बीजते रहे ते अखीर नूं कहीए कि सानूं हुण मुक्ति रूपी अमृत मिल जाए, कित्थों मिलना। जे अमृत चाहुंदे आ ते अमृत बीजना पैना है, ते अमृत बीजण दा भाव है नाम अमृत, गुरबाणी अमृत, संगत रूपी इत्थे आ के अमृत दे जिहड़े फुहारे चलते ने इन्हां नूं हिरदे विच वसाउणा। ते सचमुच जदों अंदर अमृत का प्रवेश होवेगा ते फिर असीं अरदास करदे आ हम अवगुण भरे एक गुण नाही अमृत छाड़ बिखै बिख खाई, कि मालक जी तुसीं तां अमृत ग्रहण करन लई भेजिया सी पर असीं अमृत छड के बिख्या वाले पासे तुर पए। हुण आम करके जिस श्रद्धालु ने कदे नितनेम भी ना कीता होवे, कदे सहज पाठ भी ना कीता होवे, एक रवायत है कि चलो रल मिल के साडियां मावां भैणां सुखमनी साहिब का पाठ पढ़ लिखिया, उहदे विच भी जिक्र आउंदा है कि जिवें एक पिता घर तों जदों तुरदा है ते बच्चियां नूं कोई काम कहिंदा है ते नाल दी नाल उह कहिंदा है भी इस समें तुसीं आह काम करना, इस टाइम नाल तुसीं आराम करना है, इस टाइम नाल तुसीं भोजन छकना है, इन्ना समा तुसीं खेडना है। ते मां वेखदी है कि पिता दे वापस आउण दा समा हो गया पर बच्चियां ने जां तां खाधा पीता है ते जां खेडे मल्ले शरारतां कीतियां, इन्हां ने जिहड़ा काम पिता ने कहा सी ना उह नहीं कीता। मां बड़ी सियाणी, मां फिर जदों पिता बाहरों आउंदा है ना नाले ते जल पानी पुछी जांदी, नाले पक्खा झली जांदी ते नाले हौली हौली दसी जांदी है कि जिहड़ा काम तुसीं कह के गए सी इन्हां ने कीता कोई। ये सुन के पिता दे मन विच रोह आवे गुस्सा आवे, पिता उठ के झिड़कण लगे मारन लगे कुटन लगे, ते मां फिर अगे हो के कहिंदी वेखियो तुसीं पिता ते ये तुहाडे बच्चे इन्हां नूं मारियो। सुखमनी साहिब दे विच ऐसा जिक्र है गुरु अर्जन देव महाराज ने उत्थे मां दी ड्यूटी निभाई, पिता अकाल पुरख वाहिगुरु दे अगे बेनती की भी जो तुसीं इन्हां नूं कहा सी कि क्या ते ये सी भी अमृत प्राप्त करो ते ये बिख वाले पासे जुड़ गए। उत्थे फिर मां बन के पहला शिकायत कीती है कि जो कुछ तुसीं इन्हां बच्चियां नूं कहा सी इन्हां ने नहीं किया। वो बचन ने सुखमनी साहिब विच रतन त्याग कौडी संग रचै साच छोड़ झूठ संग मचै, जो छड़ना सो अस्त्र कर मानै, जो होवन सो दूर परानै छोड़ जाए। कहन लगे जिन्हों जिंदगी विच्चों छड़ के तुर जाना है उन्हों तां जिंदगी दे विच पकड़ के रख्या होया, छोड़ जाए किसका श्रम करै संग सहाई किस पर हरै। ये तां इस तरह हो गया कि जिवें चंदन लेप उतारै धोए गर्दब प्रीत भस्म संग। गर्दब कहिंदे ने गधे नूं, ते गधे दे उपर आपां चंदन मल दईए, उन्हों विचारे नूं पता ही नहीं भी चंदन की हुंदा, वो फिर खेह विच पलटियां मारदा है। ते सच्ची मुची दूजियां कौमां कहिंदियां होणगियां भी सिखो कि दशमेश पिता तक सरबंस कुरबान करके ताड़ी झोली विच अमृत पाया गुरु ने,
कि तुसी विद्या वाले पासे तुर पए हो ते तुहाडे गुरु ने एक सिक्ख्या दित्ती सी तुहानू अमृत छन्ना डुल डुल करदा उन्ना मेरे हाथ